ਆਇਆ ਤਾਂ ਪੁਲਿਸ ਨੇ ਇਸ ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ, ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ। ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ, ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ। ਬਹਰਹਾਲ ਮਾਂ ਦਾ ਕੋਈ ਵੀ ਹਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ, ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ, ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ, ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ, ਜੋ ਕਿ ਅਗਨਜੋਤ ਦੀ ਮਾਂ ਹੈ, ਜਿਸ ਦਾ ਨਾਂ ਜੈਸਮੀਨ ਹੈ, ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ ਅਮਨਦੀਪ, ਜੋ ਕਿ ਬੱਚੇ ਦਾ ਚਾਚਾ ਹੈ, ਉਹਦਾ ਕਹਿਣਾ ਹੈ ਕਿ ਜਦੋਂ ਉਸ ਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸ ਨੇ ਆਪਣੇ ਭਤੀਜੇ ਜਾਨੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ, ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ। ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ, ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ। ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ, ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ। ਬਹਰਹਾਲ ਮਾਂ ਦਾ ਕੋਈ ਵੀ ਹਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ, ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ, ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ, ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ, ਜੋ ਕਿ ਅਗਨਜੋਤ ਦੀ ਮਾਂ ਹੈ, ਜਿਸ ਦਾ ਨਾਂ ਜੈਸਮੀਨ ਹੈ, ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ
ਅਮਨਦੀਪ ਜੋ ਕਿ ਬੱਚੇ ਦਾ ਚਾਚਾ ਹੈ, ਉਹਦਾ ਕਹਿਣਾ ਹੈ ਕਿ ਜਦੋਂ ਉਸਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸਨੇ ਆਪਣੇ ਭਤੀਜੇ ਜਾਨੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ। ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ। ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ, ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਉਸ ਦੀ ਮਾਂ ਨਹੀਂ ਕੀਤਾ। ਬਹਰਹਾਲ ਮਾਂ ਦਾ ਕੋਈ ਵੀ ਹਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ ਹੈ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ, ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ ਜੋ ਕਿ ਅਗਨਜੋਤ ਦੀ ਮਾਂ ਹੈ ਜਿਸ ਦਾ ਨਾਂ ਜੈਸਮੀਨ ਹੈ ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ ਅਮਨਦੀਪ ਜੋ ਕਿ ਬੱਚੇ ਦਾ ਚਾਚਾ ਹੈ ਉਹਦਾ ਕਹਿਣਾ ਹੈ ਕਿ ਜਦੋਂ ਉਸਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸਨੇ ਆਪਣੇ ਭਤੀਜੇ ਜਾਨੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ। ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ। ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ, ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ
ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ। ਬਹਰਹਾਲ ਮਾਂ ਦਾ ਕੋਈ ਵੀ ਹਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ, ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ, ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ ਜੋ ਕਿ ਅਗਨਜੋਤ ਦੀ ਮਾਂ ਹੈ ਜਿਸ ਦਾ ਨਾਮ ਜੈਸਮੀਨ ਹੈ ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ ਅਮਨਦੀਪ ਜੋ ਕਿ ਬੱਚੇ ਦਾ ਚਾਚਾ ਹੈ ਉਹਦਾ ਕਹਿਣਾ ਹੈ ਕਿ ਜਦੋਂ ਉਸ ਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸ ਨੇ ਆਪਣੇ ਭਤੀਜੇ ਜਾਣੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ। ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ। ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ। ਬਹਰਹਾਲ ਮਾਂ ਦਾ ਕੋਈ ਵੀ ਹਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ, ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ, ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ ਜੋ ਕਿ ਅਗਨਜੋਤ ਦੀ ਮਾਂ ਹੈ ਜਿਸ ਦਾ ਨਾਮ ਜੈਸਮੀਨ ਹੈ ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ ਅਮਨਦੀਪ ਜੋ ਕਿ ਬੱਚੇ ਦਾ ਚਾਚਾ ਹੈ ਉਹਦਾ ਕਹਿਣਾ ਹੈ ਕਿ ਜਦੋਂ ਉਸ ਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸ ਨੇ ਆਪਣੇ ਭਤੀਜੇ ਜਾਣੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ।
ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ, ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ, ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ। ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ, ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ ਹੈ। ਬਹਰਹਾਲ ਮਾਂ ਦਾ ਕੋਈ ਵੀ ਹਾਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ ਹੈ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ, ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ, ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ, ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰਿਆ। ਦੱਸਦੇ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ, ਜੋ ਕਿ ਅਗਨਜੋਤ ਦੀ ਮਾਂ ਹੈ, ਜਿਸ ਦਾ ਨਾਂ ਜੈਸਮੀਨ ਹੈ, ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸਦੀ ਕਿ ਅਮਨਦੀਪ, ਜੋ ਕਿ ਬੱਚੇ ਦਾ ਚਾਚਾ ਹੈ, ਉਹਦਾ ਕਹਿਣਾ ਹੈ ਕਿ ਜਦੋਂ ਉਸ ਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸ ਨੇ ਆਪਣੇ ਭਤੀਜੇ ਜਾਣੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ, ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ। ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ, ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ, ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ। ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ, ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ ਹੈ। ਬਹਰਹਾਲ ਮਾਂ ਦਾ ਕੋਈ ਵੀ ਹਾਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ ਹੈ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ, ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ, ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ, ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸਦੇ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ, ਜੋ ਕਿ ਅਗਨਜੋਤ ਦੀ ਮਾਂ ਹੈ, ਜਿਸ ਦਾ ਨਾਂ ਜੈਸਮੀਨ ਹੈ, ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸਦੀ ਕਿ
ਅਮਨਦੀਪ ਜੋ ਕਿ ਬੱਚੇ ਦਾ ਚਾਚਾ ਹੈ, ਉਹਦਾ ਕਹਿਣਾ ਹੈ ਕਿ ਜਦੋਂ ਉਸਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸਨੇ ਆਪਣੇ ਭਤੀਜੇ ਜਾਨੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ। ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ। ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ, ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ ਹੈ। ਬਹਰਹਾਲ ਮਾਂ ਦਾ ਕੋਈ ਵੀ ਹਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ ਹੈ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ, ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ ਜੋ ਕਿ ਅਗਨਜੋਤ ਦੀ ਮਾਂ ਹੈ ਜਿਸ ਦਾ ਨਾਂ ਜੈਸਮੀਨ ਹੈ ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ ਅਮਨਦੀਪ ਜੋ ਕਿ ਬੱਚੇ ਦਾ ਚਾਚਾ ਹੈ ਉਹਦਾ ਕਹਿਣਾ ਹੈ ਕਿ ਜਦੋਂ ਉਸਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸਨੇ ਆਪਣੇ ਭਤੀਜੇ ਜਾਨੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ। ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ। ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ, ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ
ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ ਹੈ। ਬਹਰਹਾਲ ਮਾਂ ਦਾ ਕੋਈ ਵੀ ਹਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ ਹੈ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ, ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ, ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ, ਜੋ ਕਿ ਅਗਨਜੋਤ ਦੀ ਮਾਂ ਹੈ ਜਿਸ ਦਾ ਨਾਂ ਜੈਸਮੀਨ ਹੈ, ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ ਅਮਨਦੀਪ ਜੋ ਕਿ ਬੱਚੇ ਦਾ ਚਾਚਾ ਹੈ, ਉਹਦਾ ਕਹਿਣਾ ਹੈ ਕਿ ਜਦੋਂ ਉਸਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸਨੇ ਆਪਣੇ ਭਤੀਜੇ ਜਾਨੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ। ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ, ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ। ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ ਹੈ। ਬਹਰਹਾਲ ਮਾਂ ਦਾ ਕੋਈ ਵੀ ਹਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ ਹੈ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ, ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ, ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ, ਜੋ ਕਿ ਅਗਨਜੋਤ ਦੀ ਮਾਂ ਹੈ ਜਿਸ ਦਾ ਨਾਂ ਜੈਸਮੀਨ ਹੈ, ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ ਅਮਨਦੀਪ ਜੋ ਕਿ ਬੱਚੇ ਦਾ ਚਾਚਾ ਹੈ, ਉਹਦਾ ਕਹਿਣਾ ਹੈ ਕਿ ਜਦੋਂ ਉਸਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸਨੇ ਆਪਣੇ ਭਤੀਜੇ ਜਾਨੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ।
ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ, ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ, ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ। ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ, ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ। ਬਹਰਹਾਲ ਮਾਂ ਦਾ ਕੋਈ ਵੀ ਹਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ, ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ, ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ, ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸਦੇ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ, ਜੋ ਕਿ ਅਗਨਜੋਤ ਦੀ ਮਾਂ ਹੈ, ਜਿਸ ਦਾ ਨਾਂ ਜੈਸਮੀਨ ਹੈ, ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸਦੀ ਕਿ ਅਮਨਦੀਪ, ਜੋ ਕਿ ਬੱਚੇ ਦਾ ਚਾਚਾ ਹੈ, ਉਹਦਾ ਕਹਿਣਾ ਹੈ ਕਿ ਜਦੋਂ ਉਸ ਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸ ਨੇ ਆਪਣੇ ਭਤੀਜੇ ਜਾਨੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ, ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ। ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ, ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ, ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ। ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ, ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ। ਬਹਰਹਾਲ ਮਾਂ ਦਾ ਕੋਈ ਵੀ ਹਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ, ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ, ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ, ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸਦੇ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ, ਜੋ ਕਿ ਅਗਨਜੋਤ ਦੀ ਮਾਂ ਹੈ, ਜਿਸ ਦਾ ਨਾਂ ਜੈਸਮੀਨ ਹੈ, ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸਦੀ ਕਿ
ਅਮਨਦੀਪ ਜੋ ਕਿ ਬੱਚੇ ਦਾ ਚਾਚਾ ਹੈ, ਉਹਦਾ ਕਹਿਣਾ ਹੈ ਕਿ ਜਦੋਂ ਉਸਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸਨੇ ਆਪਣੇ ਭਤੀਜੇ ਜਾਨੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ। ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ। ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ, ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ। ਬਹਰਹਾਲ ਮਾਂ ਦਾ ਕੋਈ ਵੀ ਹਾਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ ਹੈ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ, ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ ਜੋ ਕਿ ਅਗਨਜੋਤ ਦੀ ਮਾਂ ਹੈ ਜਿਸ ਦਾ ਨਾਂ ਜੈਸਮੀਨ ਹੈ ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ ਅਮਨਦੀਪ ਜੋ ਕਿ ਬੱਚੇ ਦਾ ਚਾਚਾ ਹੈ ਉਹਦਾ ਕਹਿਣਾ ਹੈ ਕਿ ਜਦੋਂ ਉਸਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸਨੇ ਆਪਣੇ ਭਤੀਜੇ ਜਾਨੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ। ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ। ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ, ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ
ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ। ਬਹਰਹਾਲ ਮਾਂ ਦਾ ਕੋਈ ਵੀ ਹਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ, ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ, ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ ਜੋ ਕਿ ਅਗਨਜੋਤ ਦੀ ਮਾਂ ਹੈ ਜਿਸ ਦਾ ਨਾਮ ਜੈਸਮੀਨ ਹੈ ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ ਅਮਨਦੀਪ ਜੋ ਕਿ ਬੱਚੇ ਦਾ ਚਾਚਾ ਹੈ ਉਹਦਾ ਕਹਿਣਾ ਹੈ ਕਿ ਜਦੋਂ ਉਸ ਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸ ਨੇ ਆਪਣੇ ਭਤੀਜੇ ਜਾਣੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ। ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ, ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ। ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ। ਬਹਰਹਾਲ ਮਾਂ ਦਾ ਕੋਈ ਵੀ ਹਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ, ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ, ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ ਜੋ ਕਿ ਅਗਨਜੋਤ ਦੀ ਮਾਂ ਹੈ ਜਿਸ ਦਾ ਨਾਮ ਜੈਸਮੀਨ ਹੈ ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ ਅਮਨਦੀਪ ਜੋ ਕਿ ਬੱਚੇ ਦਾ ਚਾਚਾ ਹੈ ਉਹਦਾ ਕਹਿਣਾ ਹੈ ਕਿ ਜਦੋਂ ਉਸ ਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸ ਨੇ ਆਪਣੇ ਭਤੀਜੇ ਜਾਣੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ।
ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ, ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ, ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ। ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ, ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ। ਬਹਰਹਾਲ ਮਾਂ ਦਾ ਕੋਈ ਵੀ ਹਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ ਹੈ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ, ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ, ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ, ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ, ਜੋ ਕਿ ਅਗਨਜੋਤ ਦੀ ਮਾਂ ਹੈ, ਜਿਸ ਦਾ ਨਾਮ ਜੈਸਮੀਨ ਹੈ, ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ ਅਮਨਦੀਪ, ਜੋ ਕਿ ਬੱਚੇ ਦਾ ਚਾਚਾ ਹੈ, ਉਹਦਾ ਕਹਿਣਾ ਹੈ ਕਿ ਜਦੋਂ ਉਸ ਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸ ਨੇ ਆਪਣੇ ਭਤੀਜੇ ਯਾਨੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ, ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ। ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ, ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ, ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ। ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ, ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ। ਬਹਰਹਾਲ ਮਾਂ ਦਾ ਕੋਈ ਵੀ ਹਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ, ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ, ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ, ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ, ਜੋ ਕਿ ਅਗਨਜੋਤ ਦੀ ਮਾਂ ਹੈ, ਜਿਸ ਦਾ ਨਾਮ ਜੈਸਮੀਨ ਹੈ, ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ
ਅਮਨਦੀਪ ਜੋ ਕਿ ਬੱਚੇ ਦਾ ਚਾਚਾ ਹੈ, ਉਹਦਾ ਕਹਿਣਾ ਹੈ ਕਿ ਜਦੋਂ ਉਸਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸਨੇ ਆਪਣੇ ਭਤੀਜੇ ਜਾਨੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ। ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ। ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ, ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ ਹੈ। ਬਹਰਹਾਲ ਮਾਂ ਦਾ ਕੋਈ ਵੀ ਹਾਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ ਹੈ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ ਜੋ ਕਿ ਅਗਨਜੋਤ ਦੀ ਮਾਂ ਹੈ ਜਿਸ ਦਾ ਨਾਂ ਜੈਸਮੀਨ ਹੈ ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ ਅਮਨਦੀਪ ਜੋ ਕਿ ਬੱਚੇ ਦਾ ਚਾਚਾ ਹੈ ਉਹਦਾ ਕਹਿਣਾ ਹੈ ਕਿ ਜਦੋਂ ਉਸਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸਨੇ ਆਪਣੇ ਭਤੀਜੇ ਜਾਨੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ। ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ। ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ, ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ
ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ ਹੈ। ਬਹਰਹਾਲ ਮਾਂ ਦਾ ਕੋਈ ਵੀ ਹਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ ਹੈ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ ਹੈ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ, ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ, ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ, ਜੋ ਕਿ ਅਗਨਜੋਤ ਦੀ ਮਾਂ ਹੈ ਜਿਸ ਦਾ ਨਾਮ ਜੈਸਮੀਨ ਹੈ, ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ ਅਮਨਦੀਪ ਜੋ ਕਿ ਬੱਚੇ ਦਾ ਚਾਚਾ ਹੈ, ਉਹਦਾ ਕਹਿਣਾ ਹੈ ਕਿ ਜਦੋਂ ਉਸ ਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸ ਨੇ ਆਪਣੇ ਭਤੀਜੇ ਜਾਣੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ। ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ, ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ। ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ ਹੈ। ਬਹਰਹਾਲ ਮਾਂ ਦਾ ਕੋਈ ਵੀ ਹਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ ਹੈ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ, ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ, ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ, ਜੋ ਕਿ ਅਗਨਜੋਤ ਦੀ ਮਾਂ ਹੈ ਜਿਸ ਦਾ ਨਾਮ ਜੈਸਮੀਨ ਹੈ, ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ ਅਮਨਦੀਪ ਜੋ ਕਿ ਬੱਚੇ ਦਾ ਚਾਚਾ ਹੈ, ਉਹਦਾ ਕਹਿਣਾ ਹੈ ਕਿ ਜਦੋਂ ਉਸ ਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸ ਨੇ ਆਪਣੇ ਭਤੀਜੇ ਜਾਣੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ।
ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ, ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ। ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ, ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ, ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ ਹੈ। ਬਹਰਹਾਲ ਮਾਂ ਦਾ ਕੋਈ ਵੀ ਹਾਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ ਹੈ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ, ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ, ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ, ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ, ਜੋ ਕਿ ਅਗਨਜੋਤ ਦੀ ਮਾਂ ਹੈ, ਜਿਸ ਦਾ ਨਾਂ ਜੈਸਮੀਨ ਹੈ, ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ ਅਮਨਦੀਪ, ਜੋ ਕਿ ਬੱਚੇ ਦਾ ਚਾਚਾ ਹੈ, ਉਹਦਾ ਕਹਿਣਾ ਹੈ ਕਿ ਜਦੋਂ ਉਸ ਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸ ਨੇ ਆਪਣੇ ਭਤੀਜੇ ਜਾਨੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ, ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ। ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ, ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ। ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ, ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ, ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ ਹੈ। ਬਹਰਹਾਲ ਮਾਂ ਦਾ ਕੋਈ ਵੀ ਹਾਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ ਹੈ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ, ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ, ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ, ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ, ਜੋ ਕਿ ਅਗਨਜੋਤ ਦੀ ਮਾਂ ਹੈ, ਜਿਸ ਦਾ ਨਾਂ ਜੈਸਮੀਨ ਹੈ, ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ
ਅਮਨਦੀਪ ਜੋ ਕਿ ਬੱਚੇ ਦਾ ਚਾਚਾ ਹੈ, ਉਹਦਾ ਕਹਿਣਾ ਹੈ ਕਿ ਜਦੋਂ ਉਸਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸਨੇ ਆਪਣੇ ਭਤੀਜੇ ਜਾਨੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ। ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ। ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ, ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ। ਬਹਰਹਾਲ ਮਾਂ ਦਾ ਕੋਈ ਵੀ ਹਾਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ ਹੈ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ, ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ ਜੋ ਕਿ ਅਗਨਜੋਤ ਦੀ ਮਾਂ ਹੈ ਜਿਸ ਦਾ ਨਾਂ ਜੈਸਮੀਨ ਹੈ ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ ਅਮਨਦੀਪ ਜੋ ਕਿ ਬੱਚੇ ਦਾ ਚਾਚਾ ਹੈ ਉਹਦਾ ਕਹਿਣਾ ਹੈ ਕਿ ਜਦੋਂ ਉਸਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸਨੇ ਆਪਣੇ ਭਤੀਜੇ ਜਾਨੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ। ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ। ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ, ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ
ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ। ਬਹਰਹਾਲ ਮਾਂ ਦਾ ਕੋਈ ਵੀ ਹਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ, ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ, ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ ਜੋ ਕਿ ਅਗਨਜੋਤ ਦੀ ਮਾਂ ਹੈ ਜਿਸ ਦਾ ਨਾਮ ਜੈਸਮੀਨ ਹੈ ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ ਅਮਨਦੀਪ ਜੋ ਕਿ ਬੱਚੇ ਦਾ ਚਾਚਾ ਹੈ ਉਹਦਾ ਕਹਿਣਾ ਹੈ ਕਿ ਜਦੋਂ ਉਸ ਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸ ਨੇ ਆਪਣੇ ਭਤੀਜੇ ਜਾਣੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ। ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ। ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ। ਬਹਰਹਾਲ ਮਾਂ ਦਾ ਕੋਈ ਵੀ ਹਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ, ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ, ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ ਜੋ ਕਿ ਅਗਨਜੋਤ ਦੀ ਮਾਂ ਹੈ ਜਿਸ ਦਾ ਨਾਮ ਜੈਸਮੀਨ ਹੈ ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ ਅਮਨਦੀਪ ਜੋ ਕਿ ਬੱਚੇ ਦਾ ਚਾਚਾ ਹੈ ਉਹਦਾ ਕਹਿਣਾ ਹੈ ਕਿ ਜਦੋਂ ਉਸ ਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸ ਨੇ ਆਪਣੇ ਭਤੀਜੇ ਜਾਣੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ।
ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ, ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ। ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ, ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ, ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ ਹੈ। ਬਹਰਹਾਲ ਮਾਂ ਦਾ ਕੋਈ ਵੀ ਹਾਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ ਹੈ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ, ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ, ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ, ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸਦੇ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ, ਜੋ ਕਿ ਅਗਨਜੋਤ ਦੀ ਮਾਂ ਹੈ, ਜਿਸ ਦਾ ਨਾਂ ਜੈਸਮੀਨ ਹੈ, ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸਦੀ ਕਿ ਅਮਨਦੀਪ, ਜੋ ਕਿ ਬੱਚੇ ਦਾ ਚਾਚਾ ਹੈ, ਉਹਦਾ ਕਹਿਣਾ ਹੈ ਕਿ ਜਦੋਂ ਉਸ ਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸ ਨੇ ਆਪਣੇ ਭਤੀਜੇ ਜਾਣੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ, ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ। ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ, ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ। ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ, ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ, ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ ਹੈ। ਬਹਰਹਾਲ ਮਾਂ ਦਾ ਕੋਈ ਵੀ ਹਾਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ ਹੈ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ, ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ, ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ, ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸਦੇ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ, ਜੋ ਕਿ ਅਗਨਜੋਤ ਦੀ ਮਾਂ ਹੈ, ਜਿਸ ਦਾ ਨਾਂ ਜੈਸਮੀਨ ਹੈ, ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸਦੀ ਕਿ
ਅਮਨਦੀਪ ਜੋ ਕਿ ਬੱਚੇ ਦਾ ਚਾਚਾ ਹੈ, ਉਹਦਾ ਕਹਿਣਾ ਹੈ ਕਿ ਜਦੋਂ ਉਸਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸਨੇ ਆਪਣੇ ਭਤੀਜੇ ਜਾਨੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ। ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ। ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ। ਬਹਰਹਾਲ ਮਾਂ ਦਾ ਕੋਈ ਵੀ ਹਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ ਜੋ ਕਿ ਅਗਨਜੋਤ ਦੀ ਮਾਂ ਹੈ ਜਿਸ ਦਾ ਨਾਂ ਜੈਸਮੀਨ ਹੈ ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ ਅਮਨਦੀਪ ਜੋ ਕਿ ਬੱਚੇ ਦਾ ਚਾਚਾ ਹੈ ਉਹਦਾ ਕਹਿਣਾ ਹੈ ਕਿ ਜਦੋਂ ਉਸਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸਨੇ ਆਪਣੇ ਭਤੀਜੇ ਜਾਨੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ। ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ। ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ
ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ ਹੈ। ਬਹਰਹਾਲ ਮਾਂ ਦਾ ਕੋਈ ਵੀ ਹਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ ਹੈ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ ਹੈ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ, ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ, ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ ਜੋ ਕਿ ਅਗਨਜੋਤ ਦੀ ਮਾਂ ਹੈ ਜਿਸ ਦਾ ਨਾਮ ਜੈਸਮੀਨ ਹੈ ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ ਅਮਨਦੀਪ ਜੋ ਕਿ ਬੱਚੇ ਦਾ ਚਾਚਾ ਹੈ ਉਹਦਾ ਕਹਿਣਾ ਹੈ ਕਿ ਜਦੋਂ ਉਸ ਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸ ਨੇ ਆਪਣੇ ਭਤੀਜੇ ਜਾਣੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ। ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ, ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ। ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ ਹੈ। ਬਹਰਹਾਲ ਮਾਂ ਦਾ ਕੋਈ ਵੀ ਹਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ ਹੈ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ, ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ, ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ ਜੋ ਕਿ ਅਗਨਜੋਤ ਦੀ ਮਾਂ ਹੈ ਜਿਸ ਦਾ ਨਾਮ ਜੈਸਮੀਨ ਹੈ ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ ਅਮਨਦੀਪ ਜੋ ਕਿ ਬੱਚੇ ਦਾ ਚਾਚਾ ਹੈ ਉਹਦਾ ਕਹਿਣਾ ਹੈ ਕਿ ਜਦੋਂ ਉਸ ਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸ ਨੇ ਆਪਣੇ ਭਤੀਜੇ ਜਾਣੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ।
ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ, ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ, ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ। ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ, ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ ਹੈ। ਬਹਰਹਾਲ ਮਾਂ ਦਾ ਕੋਈ ਵੀ ਹਾਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ ਹੈ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ, ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ, ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ, ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ, ਜੋ ਕਿ ਅਗਨਜੋਤ ਦੀ ਮਾਂ ਹੈ, ਜਿਸ ਦਾ ਨਾਂ ਜੈਸਮੀਨ ਹੈ, ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ ਅਮਨਦੀਪ, ਜੋ ਕਿ ਬੱਚੇ ਦਾ ਚਾਚਾ ਹੈ, ਉਹਦਾ ਕਹਿਣਾ ਹੈ ਕਿ ਜਦੋਂ ਉਸ ਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸ ਨੇ ਆਪਣੇ ਭਤੀਜੇ ਜਾਣੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ, ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ। ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ, ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ, ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ। ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ, ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ ਹੈ। ਬਹਰਹਾਲ ਮਾਂ ਦਾ ਕੋਈ ਵੀ ਹਾਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ ਹੈ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ, ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ, ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ, ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ, ਜੋ ਕਿ ਅਗਨਜੋਤ ਦੀ ਮਾਂ ਹੈ, ਜਿਸ ਦਾ ਨਾਂ ਜੈਸਮੀਨ ਹੈ, ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ
ਅਮਨਦੀਪ ਜੋ ਕਿ ਬੱਚੇ ਦਾ ਚਾਚਾ ਹੈ, ਉਹਦਾ ਕਹਿਣਾ ਹੈ ਕਿ ਜਦੋਂ ਉਸਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸਨੇ ਆਪਣੇ ਭਤੀਜੇ ਯਾਨੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ। ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ। ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ, ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ ਹੈ। ਬਹਰਹਾਲ ਮਾਂ ਦਾ ਕੋਈ ਵੀ ਹਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ ਹੈ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ, ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ ਜੋ ਕਿ ਅਗਨਜੋਤ ਦੀ ਮਾਂ ਹੈ ਜਿਸ ਦਾ ਨਾਂ ਜੈਸਮੀਨ ਹੈ ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ ਅਮਨਦੀਪ ਜੋ ਕਿ ਬੱਚੇ ਦਾ ਚਾਚਾ ਹੈ ਉਹਦਾ ਕਹਿਣਾ ਹੈ ਕਿ ਜਦੋਂ ਉਸਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸਨੇ ਆਪਣੇ ਭਤੀਜੇ ਯਾਨੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ। ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ। ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ, ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ
ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ ਹੈ। ਬਹਰਹਾਲ ਮਾਂ ਦਾ ਕੋਈ ਵੀ ਹਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ ਹੈ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ, ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ, ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ, ਜੋ ਕਿ ਅਗਨਜੋਤ ਦੀ ਮਾਂ ਹੈ ਜਿਸ ਦਾ ਨਾਂ ਜੈਸਮੀਨ ਹੈ, ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ ਅਮਨਦੀਪ ਜੋ ਕਿ ਬੱਚੇ ਦਾ ਚਾਚਾ ਹੈ, ਉਹਦਾ ਕਹਿਣਾ ਹੈ ਕਿ ਜਦੋਂ ਉਸ ਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸ ਨੇ ਆਪਣੇ ਭਤੀਜੇ ਜਾਨੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ। ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ, ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ। ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ ਹੈ। ਬਹਰਹਾਲ ਮਾਂ ਦਾ ਕੋਈ ਵੀ ਹਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ ਹੈ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ, ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ, ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ, ਜੋ ਕਿ ਅਗਨਜੋਤ ਦੀ ਮਾਂ ਹੈ ਜਿਸ ਦਾ ਨਾਂ ਜੈਸਮੀਨ ਹੈ, ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ ਅਮਨਦੀਪ ਜੋ ਕਿ ਬੱਚੇ ਦਾ ਚਾਚਾ ਹੈ, ਉਹਦਾ ਕਹਿਣਾ ਹੈ ਕਿ ਜਦੋਂ ਉਸ ਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸ ਨੇ ਆਪਣੇ ਭਤੀਜੇ ਜਾਨੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ।
ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ, ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ, ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ। ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ, ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ। ਬਹਰਹਾਲ ਮਾਂ ਦਾ ਕੋਈ ਵੀ ਹਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ, ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ, ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ, ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ, ਜੋ ਕਿ ਅਗਨਜੋਤ ਦੀ ਮਾਂ ਹੈ, ਜਿਸ ਦਾ ਨਾਮ ਜੈਸਮੀਨ ਹੈ, ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ ਅਮਨਦੀਪ, ਜੋ ਕਿ ਬੱਚੇ ਦਾ ਚਾਚਾ ਹੈ, ਉਹਦਾ ਕਹਿਣਾ ਹੈ ਕਿ ਜਦੋਂ ਉਸ ਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸ ਨੇ ਆਪਣੇ ਭਤੀਜੇ ਜਾਣੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ, ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ। ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ, ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ, ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ। ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ, ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ। ਬਹਰਹਾਲ ਮਾਂ ਦਾ ਕੋਈ ਵੀ ਹਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ, ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ, ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ, ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ, ਜੋ ਕਿ ਅਗਨਜੋਤ ਦੀ ਮਾਂ ਹੈ, ਜਿਸ ਦਾ ਨਾਮ ਜੈਸਮੀਨ ਹੈ, ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ
ਅਮਨਦੀਪ ਜੋ ਕਿ ਬੱਚੇ ਦਾ ਚਾਚਾ ਹੈ, ਉਹਦਾ ਕਹਿਣਾ ਹੈ ਕਿ ਜਦੋਂ ਉਸਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸਨੇ ਆਪਣੇ ਭਤੀਜੇ ਜਾਨੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ। ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ। ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ, ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ ਹੈ। ਬਹਰਹਾਲ ਮਾਂ ਦਾ ਕੋਈ ਵੀ ਹਾਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ ਹੈ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ, ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ ਜੋ ਕਿ ਅਗਨਜੋਤ ਦੀ ਮਾਂ ਹੈ ਜਿਸ ਦਾ ਨਾਂ ਜੈਸਮੀਨ ਹੈ ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ ਅਮਨਦੀਪ ਜੋ ਕਿ ਬੱਚੇ ਦਾ ਚਾਚਾ ਹੈ ਉਹਦਾ ਕਹਿਣਾ ਹੈ ਕਿ ਜਦੋਂ ਉਸਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸਨੇ ਆਪਣੇ ਭਤੀਜੇ ਜਾਨੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ। ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ। ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ, ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ
ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ ਹੈ। ਬਹਰਹਾਲ ਮਾਂ ਦਾ ਕੋਈ ਵੀ ਹਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ ਹੈ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ ਹੈ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ, ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ, ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ ਜੋ ਕਿ ਅਗਨਜੋਤ ਦੀ ਮਾਂ ਹੈ ਜਿਸ ਦਾ ਨਾਮ ਜੈਸਮੀਨ ਹੈ ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ ਅਮਨਦੀਪ ਜੋ ਕਿ ਬੱਚੇ ਦਾ ਚਾਚਾ ਹੈ ਉਹਦਾ ਕਹਿਣਾ ਹੈ ਕਿ ਜਦੋਂ ਉਸ ਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸ ਨੇ ਆਪਣੇ ਭਤੀਜੇ ਜਾਣੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ। ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ, ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ। ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ ਹੈ। ਬਹਰਹਾਲ ਮਾਂ ਦਾ ਕੋਈ ਵੀ ਹਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ ਹੈ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ, ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ, ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ ਜੋ ਕਿ ਅਗਨਜੋਤ ਦੀ ਮਾਂ ਹੈ ਜਿਸ ਦਾ ਨਾਮ ਜੈਸਮੀਨ ਹੈ ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ ਅਮਨਦੀਪ ਜੋ ਕਿ ਬੱਚੇ ਦਾ ਚਾਚਾ ਹੈ ਉਹਦਾ ਕਹਿਣਾ ਹੈ ਕਿ ਜਦੋਂ ਉਸ ਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸ ਨੇ ਆਪਣੇ ਭਤੀਜੇ ਜਾਣੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ।
ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ, ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ, ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ। ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ, ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ ਹੈ। ਬਹਰਹਾਲ ਮਾਂ ਦਾ ਕੋਈ ਵੀ ਹਾਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ ਹੈ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ, ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ, ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ, ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ, ਜੋ ਕਿ ਅਗਨਜੋਤ ਦੀ ਮਾਂ ਹੈ, ਜਿਸ ਦਾ ਨਾਂ ਜੈਸਮੀਨ ਹੈ, ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ ਅਮਨਦੀਪ, ਜੋ ਕਿ ਬੱਚੇ ਦਾ ਚਾਚਾ ਹੈ, ਉਹਦਾ ਕਹਿਣਾ ਹੈ ਕਿ ਜਦੋਂ ਉਸ ਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸ ਨੇ ਆਪਣੇ ਭਤੀਜੇ ਜਾਨੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ, ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ। ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ, ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ, ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ। ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ, ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ ਹੈ। ਬਹਰਹਾਲ ਮਾਂ ਦਾ ਕੋਈ ਵੀ ਹਾਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ ਹੈ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ, ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ, ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ, ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ, ਜੋ ਕਿ ਅਗਨਜੋਤ ਦੀ ਮਾਂ ਹੈ, ਜਿਸ ਦਾ ਨਾਂ ਜੈਸਮੀਨ ਹੈ, ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ
ਅਮਨਦੀਪ ਜੋ ਕਿ ਬੱਚੇ ਦਾ ਚਾਚਾ ਹੈ, ਉਹਦਾ ਕਹਿਣਾ ਹੈ ਕਿ ਜਦੋਂ ਉਸਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸਨੇ ਆਪਣੇ ਭਤੀਜੇ ਜਾਣੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ। ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ। ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ, ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ। ਬਹਰਹਾਲ ਮਾਂ ਦਾ ਕੋਈ ਵੀ ਹਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ ਹੈ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ, ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ ਜੋ ਕਿ ਅਗਨਜੋਤ ਦੀ ਮਾਂ ਹੈ ਜਿਸ ਦਾ ਨਾਂ ਜੈਸਮੀਨ ਹੈ ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ ਅਮਨਦੀਪ ਜੋ ਕਿ ਬੱਚੇ ਦਾ ਚਾਚਾ ਹੈ ਉਹਦਾ ਕਹਿਣਾ ਹੈ ਕਿ ਜਦੋਂ ਉਸਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸਨੇ ਆਪਣੇ ਭਤੀਜੇ ਜਾਣੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ। ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ। ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ, ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ
ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ ਹੈ। ਬਹਰਹਾਲ ਮਾਂ ਦਾ ਕੋਈ ਵੀ ਹਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ ਹੈ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ ਹੈ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ, ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ, ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ ਜੋ ਕਿ ਅਗਨਜੋਤ ਦੀ ਮਾਂ ਹੈ ਜਿਸ ਦਾ ਨਾਮ ਜੈਸਮੀਨ ਹੈ ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ ਅਮਨਦੀਪ ਜੋ ਕਿ ਬੱਚੇ ਦਾ ਚਾਚਾ ਹੈ ਉਹਦਾ ਕਹਿਣਾ ਹੈ ਕਿ ਜਦੋਂ ਉਸ ਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸ ਨੇ ਆਪਣੇ ਭਤੀਜੇ ਜਾਣੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ। ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ। ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ ਹੈ। ਬਹਰਹਾਲ ਮਾਂ ਦਾ ਕੋਈ ਵੀ ਹਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ ਹੈ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ, ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ, ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ ਜੋ ਕਿ ਅਗਨਜੋਤ ਦੀ ਮਾਂ ਹੈ ਜਿਸ ਦਾ ਨਾਮ ਜੈਸਮੀਨ ਹੈ ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ ਅਮਨਦੀਪ ਜੋ ਕਿ ਬੱਚੇ ਦਾ ਚਾਚਾ ਹੈ ਉਹਦਾ ਕਹਿਣਾ ਹੈ ਕਿ ਜਦੋਂ ਉਸ ਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸ ਨੇ ਆਪਣੇ ਭਤੀਜੇ ਜਾਣੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ।
ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ, ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ। ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ, ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ, ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ ਹੈ। ਬਹਰਹਾਲ ਮਾਂ ਦਾ ਕੋਈ ਵੀ ਹਾਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ ਹੈ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ, ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ, ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ, ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ, ਜੋ ਕਿ ਅਗਨਜੋਤ ਦੀ ਮਾਂ ਹੈ, ਜਿਸ ਦਾ ਨਾਂ ਜੈਸਮੀਨ ਹੈ, ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ ਅਮਨਦੀਪ, ਜੋ ਕਿ ਬੱਚੇ ਦਾ ਚਾਚਾ ਹੈ, ਉਹਦਾ ਕਹਿਣਾ ਹੈ ਕਿ ਜਦੋਂ ਉਸ ਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸ ਨੇ ਆਪਣੇ ਭਤੀਜੇ ਜਾਣੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ, ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ। ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ, ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ। ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ, ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ, ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ। ਬਹਰਹਾਲ ਮਾਂ ਦਾ ਕੋਈ ਵੀ ਹਾਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ, ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ, ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ, ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ, ਜੋ ਕਿ ਅਗਨਜੋਤ ਦੀ ਮਾਂ ਹੈ, ਜਿਸ ਦਾ ਨਾਂ ਜੈਸਮੀਨ ਹੈ, ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ
ਅਮਨਦੀਪ ਜੋ ਕਿ ਬੱਚੇ ਦਾ ਚਾਚਾ ਹੈ, ਉਹਦਾ ਕਹਿਣਾ ਹੈ ਕਿ ਜਦੋਂ ਉਸਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸਨੇ ਆਪਣੇ ਭਤੀਜੇ ਯਾਨੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ। ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ। ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ, ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ ਹੈ। ਬਹਰਹਾਲ ਮਾਂ ਦਾ ਕੋਈ ਵੀ ਹਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ ਹੈ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ, ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ ਜੋ ਕਿ ਅਗਨਜੋਤ ਦੀ ਮਾਂ ਹੈ ਜਿਸ ਦਾ ਨਾਂ ਜੈਸਮੀਨ ਹੈ ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ ਅਮਨਦੀਪ ਜੋ ਕਿ ਬੱਚੇ ਦਾ ਚਾਚਾ ਹੈ ਉਹਦਾ ਕਹਿਣਾ ਹੈ ਕਿ ਜਦੋਂ ਉਸਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸਨੇ ਆਪਣੇ ਭਤੀਜੇ ਯਾਨੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ। ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ। ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ, ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ
ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ ਹੈ। ਬਹਰਹਾਲ ਮਾਂ ਦਾ ਕੋਈ ਵੀ ਹਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ ਹੈ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ, ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ, ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ, ਜੋ ਕਿ ਅਗਨਜੋਤ ਦੀ ਮਾਂ ਹੈ ਜਿਸ ਦਾ ਨਾਂ ਜੈਸਮੀਨ ਹੈ, ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ ਅਮਨਦੀਪ ਜੋ ਕਿ ਬੱਚੇ ਦਾ ਚਾਚਾ ਹੈ, ਉਹਦਾ ਕਹਿਣਾ ਹੈ ਕਿ ਜਦੋਂ ਉਸ ਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸ ਨੇ ਆਪਣੇ ਭਤੀਜੇ ਜਾਨੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ। ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ, ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ। ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ ਹੈ। ਬਹਰਹਾਲ ਮਾਂ ਦਾ ਕੋਈ ਵੀ ਹਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ ਹੈ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ, ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ, ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ, ਜੋ ਕਿ ਅਗਨਜੋਤ ਦੀ ਮਾਂ ਹੈ ਜਿਸ ਦਾ ਨਾਂ ਜੈਸਮੀਨ ਹੈ, ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ ਅਮਨਦੀਪ ਜੋ ਕਿ ਬੱਚੇ ਦਾ ਚਾਚਾ ਹੈ, ਉਹਦਾ ਕਹਿਣਾ ਹੈ ਕਿ ਜਦੋਂ ਉਸ ਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸ ਨੇ ਆਪਣੇ ਭਤੀਜੇ ਜਾਨੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ।
ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ, ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ, ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ। ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ, ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ ਹੈ। ਬਹਰਹਾਲ ਮਾਂ ਦਾ ਕੋਈ ਵੀ ਹਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ ਹੈ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ, ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ, ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ, ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸਦੇ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ, ਜੋ ਕਿ ਅਗਨਜੋਤ ਦੀ ਮਾਂ ਹੈ, ਜਿਸ ਦਾ ਨਾਂ ਜੈਸਮੀਨ ਹੈ, ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸਦੀ ਕਿ ਅਮਨਦੀਪ, ਜੋ ਕਿ ਬੱਚੇ ਦਾ ਚਾਚਾ ਹੈ, ਉਹਦਾ ਕਹਿਣਾ ਹੈ ਕਿ ਜਦੋਂ ਉਸ ਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸ ਨੇ ਆਪਣੇ ਭਤੀਜੇ ਜਾਨੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ, ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ। ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ, ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ, ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ। ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ, ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਇਲਜ਼ਾਮ ਲਗਾਏ ਇਹ ਕਰ ਸਕਦੀ ਹੈ। ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ ਹੈ। ਬਹਰਹਾਲ ਮਾਂ ਦਾ ਕੋਈ ਵੀ ਹਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ ਹੈ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ, ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ, ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ, ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸਦੇ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ, ਜੋ ਕਿ ਅਗਨਜੋਤ ਦੀ ਮਾਂ ਹੈ, ਜਿਸ ਦਾ ਨਾਂ ਜੈਸਮੀਨ ਹੈ, ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸਦੀ ਕਿ
ਅਮਨਦੀਪ ਜੋ ਕਿ ਬੱਚੇ ਦਾ ਚਾਚਾ ਹੈ, ਉਹਦਾ ਕਹਿਣਾ ਹੈ ਕਿ ਜਦੋਂ ਉਸਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸਨੇ ਆਪਣੇ ਭਤੀਜੇ ਜਾਨੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ। ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ। ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ। ਬਹਰਹਾਲ ਮਾਂ ਦਾ ਕੋਈ ਵੀ ਹਾਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ ਜੋ ਕਿ ਅਗਨਜੋਤ ਦੀ ਮਾਂ ਹੈ ਜਿਸ ਦਾ ਨਾਮ ਜੈਸਮੀਨ ਹੈ ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ ਅਮਨਦੀਪ ਜੋ ਕਿ ਬੱਚੇ ਦਾ ਚਾਚਾ ਹੈ ਉਹਦਾ ਕਹਿਣਾ ਹੈ ਕਿ ਜਦੋਂ ਉਸਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸਨੇ ਆਪਣੇ ਭਤੀਜੇ ਜਾਨੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ। ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ। ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ
ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ ਹੈ। ਬਹਰਹਾਲ ਮਾਂ ਦਾ ਕੋਈ ਵੀ ਹਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ ਹੈ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ ਹੈ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ, ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ, ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ ਜੋ ਕਿ ਅਗਨਜੋਤ ਦੀ ਮਾਂ ਹੈ ਜਿਸ ਦਾ ਨਾਂ ਜੈਸਮੀਨ ਹੈ ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ ਅਮਨਦੀਪ ਜੋ ਕਿ ਬੱਚੇ ਦਾ ਚਾਚਾ ਹੈ ਉਹਦਾ ਕਹਿਣਾ ਹੈ ਕਿ ਜਦੋਂ ਉਸ ਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸ ਨੇ ਆਪਣੇ ਭਤੀਜੇ ਜਾਣੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ। ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ, ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ। ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ ਹੈ। ਬਹਰਹਾਲ ਮਾਂ ਦਾ ਕੋਈ ਵੀ ਹਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ ਹੈ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ, ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ, ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ ਜੋ ਕਿ ਅਗਨਜੋਤ ਦੀ ਮਾਂ ਹੈ ਜਿਸ ਦਾ ਨਾਂ ਜੈਸਮੀਨ ਹੈ ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ ਅਮਨਦੀਪ ਜੋ ਕਿ ਬੱਚੇ ਦਾ ਚਾਚਾ ਹੈ ਉਹਦਾ ਕਹਿਣਾ ਹੈ ਕਿ ਜਦੋਂ ਉਸ ਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸ ਨੇ ਆਪਣੇ ਭਤੀਜੇ ਜਾਣੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ।
ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ, ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ। ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ, ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ, ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ। ਬਹਰਹਾਲ ਮਾਂ ਦਾ ਕੋਈ ਵੀ ਹਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ ਹੈ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ, ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ, ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ, ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ, ਜੋ ਕਿ ਅਗਨਜੋਤ ਦੀ ਮਾਂ ਹੈ, ਜਿਸ ਦਾ ਨਾਮ ਜੈਸਮੀਨ ਹੈ, ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ ਅਮਨਦੀਪ, ਜੋ ਕਿ ਬੱਚੇ ਦਾ ਚਾਚਾ ਹੈ, ਉਹਦਾ ਕਹਿਣਾ ਹੈ ਕਿ ਜਦੋਂ ਉਸ ਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸ ਨੇ ਆਪਣੇ ਭਤੀਜੇ ਜਾਣੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ, ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ। ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ, ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ। ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ, ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ, ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ। ਬਹਰਹਾਲ ਮਾਂ ਦਾ ਕੋਈ ਵੀ ਹਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ, ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ, ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ, ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ, ਜੋ ਕਿ ਅਗਨਜੋਤ ਦੀ ਮਾਂ ਹੈ, ਜਿਸ ਦਾ ਨਾਮ ਜੈਸਮੀਨ ਹੈ, ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ
ਅਮਨਦੀਪ ਜੋ ਕਿ ਬੱਚੇ ਦਾ ਚਾਚਾ ਹੈ, ਉਹਦਾ ਕਹਿਣਾ ਹੈ ਕਿ ਜਦੋਂ ਉਸਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸਨੇ ਆਪਣੇ ਭਤੀਜੇ ਜਾਨੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ। ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ। ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ। ਬਹਰਹਾਲ ਮਾਂ ਦਾ ਕੋਈ ਵੀ ਹਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ ਜੋ ਕਿ ਅਗਨਜੋਤ ਦੀ ਮਾਂ ਹੈ ਜਿਸ ਦਾ ਨਾਂ ਜੈਸਮੀਨ ਹੈ ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ ਅਮਨਦੀਪ ਜੋ ਕਿ ਬੱਚੇ ਦਾ ਚਾਚਾ ਹੈ ਉਹਦਾ ਕਹਿਣਾ ਹੈ ਕਿ ਜਦੋਂ ਉਸਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸਨੇ ਆਪਣੇ ਭਤੀਜੇ ਜਾਨੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ। ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ। ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ
ਉਹੀ ਕਰ ਸਕਦੀ ਹੈ ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ ਹੈ। ਬਹਰਹਾਲ ਮਾਂ ਦਾ ਕੋਈ ਵੀ ਹਾਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ ਹੈ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ ਜੋ ਕਿ ਅਗਨਜੋਤ ਦੀ ਮਾਂ ਹੈ ਜਿਸ ਦਾ ਨਾਂ ਜੈਸਮੀਨ ਹੈ ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ ਅਮਨਦੀਪ ਜੋ ਕਿ ਬੱਚੇ ਦਾ ਚਾਚਾ ਹੈ ਉਹਦਾ ਕਹਿਣਾ ਹੈ ਕਿ ਜਦੋਂ ਉਸ ਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸ ਨੇ ਆਪਣੇ ਭਤੀਜੇ ਜਾਨੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ। ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ। ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ ਉਹੀ ਕਰ ਸਕਦੀ ਹੈ ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ ਹੈ। ਬਹਰਹਾਲ ਮਾਂ ਦਾ ਕੋਈ ਵੀ ਹਾਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ ਹੈ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ ਜੋ ਕਿ ਅਗਨਜੋਤ ਦੀ ਮਾਂ ਹੈ ਜਿਸ ਦਾ ਨਾਂ ਜੈਸਮੀਨ ਹੈ ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ ਅਮਨਦੀਪ ਜੋ ਕਿ ਬੱਚੇ ਦਾ ਚਾਚਾ ਹੈ ਉਹਦਾ ਕਹਿਣਾ ਹੈ ਕਿ ਜਦੋਂ ਉਸ ਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸ ਨੇ ਆਪਣੇ ਭਤੀਜੇ ਜਾਨੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ।
ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ ਜੀ। ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ, ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ, ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ। ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ, ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ। ਬਹਰਹਾਲ ਮਾਂ ਦਾ ਕੋਈ ਵੀ ਹਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ, ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ, ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ, ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ, ਜੋ ਕਿ ਅਗਨਜੋਤ ਦੀ ਮਾਂ ਹੈ, ਜਿਸ ਦਾ ਨਾਮ ਜੈਸਮੀਨ ਹੈ, ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ ਅਮਨਦੀਪ, ਜੋ ਕਿ ਬੱਚੇ ਦਾ ਚਾਚਾ ਹੈ, ਉਹਦਾ ਕਹਿਣਾ ਹੈ ਕਿ ਜਦੋਂ ਉਸ ਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸ ਨੇ ਆਪਣੇ ਭਤੀਜੇ ਜਾਣੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ, ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ। ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ ਜੀ। ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ, ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ, ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ। ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ, ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ। ਬਹਰਹਾਲ ਮਾਂ ਦਾ ਕੋਈ ਵੀ ਹਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ, ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ, ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ, ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ, ਜੋ ਕਿ ਅਗਨਜੋਤ ਦੀ ਮਾਂ ਹੈ, ਜਿਸ ਦਾ ਨਾਮ ਜੈਸਮੀਨ ਹੈ, ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ
ਅਮਨਦੀਪ ਜੋ ਕਿ ਬੱਚੇ ਦਾ ਚਾਚਾ ਹੈ, ਉਹਦਾ ਕਹਿਣਾ ਹੈ ਕਿ ਜਦੋਂ ਉਸਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸਨੇ ਆਪਣੇ ਭਤੀਜੇ ਜਾਨੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ। ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ। ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ, ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ ਹੈ। ਬਹਰਹਾਲ ਮਾਂ ਦਾ ਕੋਈ ਵੀ ਹਾਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ ਹੈ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ, ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ ਜੋ ਕਿ ਅਗਨਜੋਤ ਦੀ ਮਾਂ ਹੈ ਜਿਸ ਦਾ ਨਾਂ ਜੈਸਮੀਨ ਹੈ ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ ਅਮਨਦੀਪ ਜੋ ਕਿ ਬੱਚੇ ਦਾ ਚਾਚਾ ਹੈ ਉਹਦਾ ਕਹਿਣਾ ਹੈ ਕਿ ਜਦੋਂ ਉਸਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸਨੇ ਆਪਣੇ ਭਤੀਜੇ ਜਾਨੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ। ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ। ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ, ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ
ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ ਹੈ। ਬਹਰਹਾਲ ਮਾਂ ਦਾ ਕੋਈ ਵੀ ਹਾਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ ਹੈ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ, ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ, ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ ਜੋ ਕਿ ਅਗਨਜੋਤ ਦੀ ਮਾਂ ਹੈ ਜਿਸ ਦਾ ਨਾਂ ਜੈਸਮੀਨ ਹੈ ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ ਅਮਨਦੀਪ ਜੋ ਕਿ ਬੱਚੇ ਦਾ ਚਾਚਾ ਹੈ ਉਹਦਾ ਕਹਿਣਾ ਹੈ ਕਿ ਜਦੋਂ ਉਸ ਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸ ਨੇ ਆਪਣੇ ਭਤੀਜੇ ਜਾਨੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ। ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ, ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ। ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ ਹੈ। ਬਹਰਹਾਲ ਮਾਂ ਦਾ ਕੋਈ ਵੀ ਹਾਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ ਹੈ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ, ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ, ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ ਜੋ ਕਿ ਅਗਨਜੋਤ ਦੀ ਮਾਂ ਹੈ ਜਿਸ ਦਾ ਨਾਂ ਜੈਸਮੀਨ ਹੈ ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ ਅਮਨਦੀਪ ਜੋ ਕਿ ਬੱਚੇ ਦਾ ਚਾਚਾ ਹੈ ਉਹਦਾ ਕਹਿਣਾ ਹੈ ਕਿ ਜਦੋਂ ਉਸ ਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸ ਨੇ ਆਪਣੇ ਭਤੀਜੇ ਜਾਨੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ।
ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ, ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ। ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ। ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ, ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ। ਬਹਰਹਾਲ ਮਾਂ ਦਾ ਕੋਈ ਵੀ ਹਾਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ ਹੈ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ, ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ, ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ, ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ, ਜੋ ਕਿ ਅਗਨਜੋਤ ਦੀ ਮਾਂ ਹੈ, ਜਿਸ ਦਾ ਨਾਮ ਜੈਸਮੀਨ ਹੈ, ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ ਅਮਨਦੀਪ, ਜੋ ਕਿ ਬੱਚੇ ਦਾ ਚਾਚਾ ਹੈ, ਉਹਦਾ ਕਹਿਣਾ ਹੈ ਕਿ ਜਦੋਂ ਉਸ ਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸ ਨੇ ਆਪਣੇ ਭਤੀਜੇ ਯਾਨੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ, ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ। ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ, ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ। ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ। ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ, ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ। ਬਹਰਹਾਲ ਮਾਂ ਦਾ ਕੋਈ ਵੀ ਹਾਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ, ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ, ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ, ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ, ਜੋ ਕਿ ਅਗਨਜੋਤ ਦੀ ਮਾਂ ਹੈ, ਜਿਸ ਦਾ ਨਾਮ ਜੈਸਮੀਨ ਹੈ, ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ
ਅਮਨਦੀਪ ਜੋ ਕਿ ਬੱਚੇ ਦਾ ਚਾਚਾ ਹੈ, ਉਹਦਾ ਕਹਿਣਾ ਹੈ ਕਿ ਜਦੋਂ ਉਸਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸਨੇ ਆਪਣੇ ਭਤੀਜੇ ਜਾਨੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ। ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ। ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ, ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ ਹੈ। ਬਹਰਹਾਲ ਮਾਂ ਦਾ ਕੋਈ ਵੀ ਹਾਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ ਹੈ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ, ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ ਜੋ ਕਿ ਅਗਨਜੋਤ ਦੀ ਮਾਂ ਹੈ ਜਿਸ ਦਾ ਨਾਂ ਜੈਸਮੀਨ ਹੈ ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ ਅਮਨਦੀਪ ਜੋ ਕਿ ਬੱਚੇ ਦਾ ਚਾਚਾ ਹੈ ਉਹਦਾ ਕਹਿਣਾ ਹੈ ਕਿ ਜਦੋਂ ਉਸਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸਨੇ ਆਪਣੇ ਭਤੀਜੇ ਜਾਨੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ। ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ। ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ, ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ
ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ ਹੈ। ਬਹਰਹਾਲ ਮਾਂ ਦਾ ਕੋਈ ਵੀ ਹਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ ਹੈ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ ਹੈ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ, ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ, ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ, ਜੋ ਕਿ ਅਗਨਜੋਤ ਦੀ ਮਾਂ ਹੈ ਜਿਸ ਦਾ ਨਾਮ ਜੈਸਮੀਨ ਹੈ, ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ ਅਮਨਦੀਪ ਜੋ ਕਿ ਬੱਚੇ ਦਾ ਚਾਚਾ ਹੈ, ਉਹਦਾ ਕਹਿਣਾ ਹੈ ਕਿ ਜਦੋਂ ਉਸ ਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸ ਨੇ ਆਪਣੇ ਭਤੀਜੇ ਜਾਣੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ। ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ, ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ। ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ ਹੈ। ਬਹਰਹਾਲ ਮਾਂ ਦਾ ਕੋਈ ਵੀ ਹਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ ਹੈ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ, ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ, ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ, ਜੋ ਕਿ ਅਗਨਜੋਤ ਦੀ ਮਾਂ ਹੈ ਜਿਸ ਦਾ ਨਾਮ ਜੈਸਮੀਨ ਹੈ, ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ ਅਮਨਦੀਪ ਜੋ ਕਿ ਬੱਚੇ ਦਾ ਚਾਚਾ ਹੈ, ਉਹਦਾ ਕਹਿਣਾ ਹੈ ਕਿ ਜਦੋਂ ਉਸ ਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸ ਨੇ ਆਪਣੇ ਭਤੀਜੇ ਜਾਣੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ।
ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ, ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ। ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ, ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ, ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ ਹੈ। ਬਹਰਹਾਲ ਮਾਂ ਦਾ ਕੋਈ ਵੀ ਹਾਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ ਹੈ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ, ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ, ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ, ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ, ਜੋ ਕਿ ਅਗਨਜੋਤ ਦੀ ਮਾਂ ਹੈ, ਜਿਸ ਦਾ ਨਾਂ ਜੈਸਮੀਨ ਹੈ, ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ ਅਮਨਦੀਪ, ਜੋ ਕਿ ਬੱਚੇ ਦਾ ਚਾਚਾ ਹੈ, ਉਹਦਾ ਕਹਿਣਾ ਹੈ ਕਿ ਜਦੋਂ ਉਸ ਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸ ਨੇ ਆਪਣੇ ਭਤੀਜੇ ਜਾਨੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ, ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ। ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ, ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ। ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ, ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ, ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ ਹੈ। ਬਹਰਹਾਲ ਮਾਂ ਦਾ ਕੋਈ ਵੀ ਹਾਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ ਹੈ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ, ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ, ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ, ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ, ਜੋ ਕਿ ਅਗਨਜੋਤ ਦੀ ਮਾਂ ਹੈ, ਜਿਸ ਦਾ ਨਾਂ ਜੈਸਮੀਨ ਹੈ, ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ
ਅਮਨਦੀਪ ਜੋ ਕਿ ਬੱਚੇ ਦਾ ਚਾਚਾ ਹੈ, ਉਹਦਾ ਕਹਿਣਾ ਹੈ ਕਿ ਜਦੋਂ ਉਸਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸਨੇ ਆਪਣੇ ਭਤੀਜੇ ਜਾਨੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ। ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ। ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ। ਬਹਰਹਾਲ ਮਾਂ ਦਾ ਕੋਈ ਵੀ ਹਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ ਜੋ ਕਿ ਅਗਨਜੋਤ ਦੀ ਮਾਂ ਹੈ ਜਿਸ ਦਾ ਨਾਮ ਜੈਸਮੀਨ ਹੈ ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ ਅਮਨਦੀਪ ਜੋ ਕਿ ਬੱਚੇ ਦਾ ਚਾਚਾ ਹੈ ਉਹਦਾ ਕਹਿਣਾ ਹੈ ਕਿ ਜਦੋਂ ਉਸਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸਨੇ ਆਪਣੇ ਭਤੀਜੇ ਜਾਨੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ। ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ। ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ
ਉਹੀ ਕਰ ਸਕਦੀ ਹੈ ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ ਹੈ। ਬਹਰਹਾਲ ਮਾਂ ਦਾ ਕੋਈ ਵੀ ਹਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ ਹੈ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ ਹੈ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ ਜੋ ਕਿ ਅਗਨਜੋਤ ਦੀ ਮਾਂ ਹੈ ਜਿਸ ਦਾ ਨਾਂ ਜੈਸਮੀਨ ਹੈ ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ ਅਮਨਦੀਪ ਜੋ ਕਿ ਬੱਚੇ ਦਾ ਚਾਚਾ ਹੈ ਉਹਦਾ ਕਹਿਣਾ ਹੈ ਕਿ ਜਦੋਂ ਉਸ ਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸ ਨੇ ਆਪਣੇ ਭਤੀਜੇ ਜਾਨੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ। ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ। ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ ਉਹੀ ਕਰ ਸਕਦੀ ਹੈ ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ ਹੈ। ਬਹਰਹਾਲ ਮਾਂ ਦਾ ਕੋਈ ਵੀ ਹਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ ਹੈ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ ਜੋ ਕਿ ਅਗਨਜੋਤ ਦੀ ਮਾਂ ਹੈ ਜਿਸ ਦਾ ਨਾਂ ਜੈਸਮੀਨ ਹੈ ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ ਅਮਨਦੀਪ ਜੋ ਕਿ ਬੱਚੇ ਦਾ ਚਾਚਾ ਹੈ ਉਹਦਾ ਕਹਿਣਾ ਹੈ ਕਿ ਜਦੋਂ ਉਸ ਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸ ਨੇ ਆਪਣੇ ਭਤੀਜੇ ਜਾਨੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ।
ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ, ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ। ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ, ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ, ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ ਹੈ। ਬਹਰਹਾਲ ਮਾਂ ਦਾ ਕੋਈ ਵੀ ਹਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ ਹੈ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ ਹੈ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ, ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ, ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ, ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ, ਜੋ ਕਿ ਅਗਨਜੋਤ ਦੀ ਮਾਂ ਹੈ, ਜਿਸ ਦਾ ਨਾਮ ਜੈਸਮੀਨ ਹੈ, ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ ਅਮਨਦੀਪ, ਜੋ ਕਿ ਬੱਚੇ ਦਾ ਚਾਚਾ ਹੈ, ਉਹਦਾ ਕਹਿਣਾ ਹੈ ਕਿ ਜਦੋਂ ਉਸ ਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸ ਨੇ ਆਪਣੇ ਭਤੀਜੇ ਜਾਣੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ, ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ। ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ, ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ। ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ, ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ, ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ ਹੈ। ਬਹਰਹਾਲ ਮਾਂ ਦਾ ਕੋਈ ਵੀ ਹਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ ਹੈ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ, ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ, ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ, ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ, ਜੋ ਕਿ ਅਗਨਜੋਤ ਦੀ ਮਾਂ ਹੈ, ਜਿਸ ਦਾ ਨਾਮ ਜੈਸਮੀਨ ਹੈ, ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ
ਅਮਨਦੀਪ ਜੋ ਕਿ ਬੱਚੇ ਦਾ ਚਾਚਾ ਹੈ, ਉਹਦਾ ਕਹਿਣਾ ਹੈ ਕਿ ਜਦੋਂ ਉਸਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸਨੇ ਆਪਣੇ ਭਤੀਜੇ ਜਾਨੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ। ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ। ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ। ਬਹਰਹਾਲ ਮਾਂ ਦਾ ਕੋਈ ਵੀ ਹਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ ਜੋ ਕਿ ਅਗਨਜੋਤ ਦੀ ਮਾਂ ਹੈ ਜਿਸ ਦਾ ਨਾਂ ਜੈਸਮੀਨ ਹੈ ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ ਅਮਨਦੀਪ ਜੋ ਕਿ ਬੱਚੇ ਦਾ ਚਾਚਾ ਹੈ ਉਹਦਾ ਕਹਿਣਾ ਹੈ ਕਿ ਜਦੋਂ ਉਸਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸਨੇ ਆਪਣੇ ਭਤੀਜੇ ਜਾਨੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ। ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ। ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ
ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ ਹੈ। ਬਹਰਹਾਲ ਮਾਂ ਦਾ ਕੋਈ ਵੀ ਹਾਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ ਹੈ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ, ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ, ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ ਜੋ ਕਿ ਅਗਨਜੋਤ ਦੀ ਮਾਂ ਹੈ ਜਿਸ ਦਾ ਨਾਂ ਜੈਸਮੀਨ ਹੈ ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ ਅਮਨਦੀਪ ਜੋ ਕਿ ਬੱਚੇ ਦਾ ਚਾਚਾ ਹੈ ਉਹਦਾ ਕਹਿਣਾ ਹੈ ਕਿ ਜਦੋਂ ਉਸ ਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸ ਨੇ ਆਪਣੇ ਭਤੀਜੇ ਜਾਣੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ। ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ, ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ। ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ ਹੈ। ਬਹਰਹਾਲ ਮਾਂ ਦਾ ਕੋਈ ਵੀ ਹਾਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ ਹੈ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ, ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ, ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ ਜੋ ਕਿ ਅਗਨਜੋਤ ਦੀ ਮਾਂ ਹੈ ਜਿਸ ਦਾ ਨਾਂ ਜੈਸਮੀਨ ਹੈ ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ ਅਮਨਦੀਪ ਜੋ ਕਿ ਬੱਚੇ ਦਾ ਚਾਚਾ ਹੈ ਉਹਦਾ ਕਹਿਣਾ ਹੈ ਕਿ ਜਦੋਂ ਉਸ ਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸ ਨੇ ਆਪਣੇ ਭਤੀਜੇ ਜਾਣੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ।
ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ ਜੀ। ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ, ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ, ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ। ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ, ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ। ਬਹਰਹਾਲ ਮਾਂ ਦਾ ਕੋਈ ਵੀ ਹਾਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ, ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ, ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ, ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ, ਜੋ ਕਿ ਅਗਨਜੋਤ ਦੀ ਮਾਂ ਹੈ, ਜਿਸ ਦਾ ਨਾਮ ਜੈਸਮੀਨ ਹੈ, ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ ਅਮਨਦੀਪ, ਜੋ ਕਿ ਬੱਚੇ ਦਾ ਚਾਚਾ ਹੈ, ਉਹਦਾ ਕਹਿਣਾ ਹੈ ਕਿ ਜਦੋਂ ਉਸ ਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸ ਨੇ ਆਪਣੇ ਭਤੀਜੇ ਯਾਨੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ, ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ। ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ ਜੀ। ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ, ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ, ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ। ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ, ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ। ਬਹਰਹਾਲ ਮਾਂ ਦਾ ਕੋਈ ਵੀ ਹਾਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ, ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ, ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ, ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ, ਜੋ ਕਿ ਅਗਨਜੋਤ ਦੀ ਮਾਂ ਹੈ, ਜਿਸ ਦਾ ਨਾਮ ਜੈਸਮੀਨ ਹੈ, ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ
ਅਮਨਦੀਪ ਜੋ ਕਿ ਬੱਚੇ ਦਾ ਚਾਚਾ ਹੈ, ਉਹਦਾ ਕਹਿਣਾ ਹੈ ਕਿ ਜਦੋਂ ਉਸਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸਨੇ ਆਪਣੇ ਭਤੀਜੇ ਜਾਨੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ। ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ। ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ, ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ ਹੈ। ਬਹਰਹਾਲ ਮਾਂ ਦਾ ਕੋਈ ਵੀ ਹਾਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ ਹੈ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ, ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ ਜੋ ਕਿ ਅਗਨਜੋਤ ਦੀ ਮਾਂ ਹੈ ਜਿਸ ਦਾ ਨਾਂ ਜੈਸਮੀਨ ਹੈ ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ ਅਮਨਦੀਪ ਜੋ ਕਿ ਬੱਚੇ ਦਾ ਚਾਚਾ ਹੈ ਉਹਦਾ ਕਹਿਣਾ ਹੈ ਕਿ ਜਦੋਂ ਉਸਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸਨੇ ਆਪਣੇ ਭਤੀਜੇ ਜਾਨੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ। ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ। ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ, ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ
ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ ਹੈ। ਬਹਰਹਾਲ ਮਾਂ ਦਾ ਕੋਈ ਵੀ ਹਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ ਹੈ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ ਹੈ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ, ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ, ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ ਜੋ ਕਿ ਅਗਨਜੋਤ ਦੀ ਮਾਂ ਹੈ ਜਿਸ ਦਾ ਨਾਂ ਜੈਸਮੀਨ ਹੈ ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ ਅਮਨਦੀਪ ਜੋ ਕਿ ਬੱਚੇ ਦਾ ਚਾਚਾ ਹੈ ਉਹਦਾ ਕਹਿਣਾ ਹੈ ਕਿ ਜਦੋਂ ਉਸ ਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸ ਨੇ ਆਪਣੇ ਭਤੀਜੇ ਜਾਣੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ। ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ। ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ ਹੈ। ਬਹਰਹਾਲ ਮਾਂ ਦਾ ਕੋਈ ਵੀ ਹਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ ਹੈ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ, ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ, ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ ਜੋ ਕਿ ਅਗਨਜੋਤ ਦੀ ਮਾਂ ਹੈ ਜਿਸ ਦਾ ਨਾਂ ਜੈਸਮੀਨ ਹੈ ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ ਅਮਨਦੀਪ ਜੋ ਕਿ ਬੱਚੇ ਦਾ ਚਾਚਾ ਹੈ ਉਹਦਾ ਕਹਿਣਾ ਹੈ ਕਿ ਜਦੋਂ ਉਸ ਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸ ਨੇ ਆਪਣੇ ਭਤੀਜੇ ਜਾਣੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ।
ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ, ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ, ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ। ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ, ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ ਹੈ। ਬਹਰਹਾਲ ਮਾਂ ਦਾ ਕੋਈ ਵੀ ਹਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ ਹੈ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ, ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ, ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ, ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ, ਜੋ ਕਿ ਅਗਨਜੋਤ ਦੀ ਮਾਂ ਹੈ, ਜਿਸ ਦਾ ਨਾਂ ਜੈਸਮੀਨ ਹੈ, ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ ਅਮਨਦੀਪ, ਜੋ ਕਿ ਬੱਚੇ ਦਾ ਚਾਚਾ ਹੈ, ਉਹਦਾ ਕਹਿਣਾ ਹੈ ਕਿ ਜਦੋਂ ਉਸ ਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸ ਨੇ ਆਪਣੇ ਭਤੀਜੇ ਜਾਨੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ, ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ। ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ, ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ, ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ। ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ, ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ ਹੈ। ਬਹਰਹਾਲ ਮਾਂ ਦਾ ਕੋਈ ਵੀ ਹਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ ਹੈ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ, ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ, ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ, ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ, ਜੋ ਕਿ ਅਗਨਜੋਤ ਦੀ ਮਾਂ ਹੈ, ਜਿਸ ਦਾ ਨਾਂ ਜੈਸਮੀਨ ਹੈ, ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ
ਅਮਨਦੀਪ ਜੋ ਕਿ ਬੱਚੇ ਦਾ ਚਾਚਾ ਹੈ, ਉਹਦਾ ਕਹਿਣਾ ਹੈ ਕਿ ਜਦੋਂ ਉਸਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸਨੇ ਆਪਣੇ ਭਤੀਜੇ ਜਾਨੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ। ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ। ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ। ਬਹਰਹਾਲ ਮਾਂ ਦਾ ਕੋਈ ਵੀ ਹਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ ਜੋ ਕਿ ਅਗਨਜੋਤ ਦੀ ਮਾਂ ਹੈ ਜਿਸ ਦਾ ਨਾਮ ਜੈਸਮੀਨ ਹੈ ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ ਅਮਨਦੀਪ ਜੋ ਕਿ ਬੱਚੇ ਦਾ ਚਾਚਾ ਹੈ ਉਹਦਾ ਕਹਿਣਾ ਹੈ ਕਿ ਜਦੋਂ ਉਸਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸਨੇ ਆਪਣੇ ਭਤੀਜੇ ਜਾਨੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ। ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ। ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ
ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ ਹੈ। ਬਹਰਹਾਲ ਮਾਂ ਦਾ ਕੋਈ ਵੀ ਹਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ ਹੈ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ ਹੈ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ, ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ, ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ ਜੋ ਕਿ ਅਗਨਜੋਤ ਦੀ ਮਾਂ ਹੈ ਜਿਸ ਦਾ ਨਾਂ ਜੈਸਮੀਨ ਹੈ ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ ਅਮਨਦੀਪ ਜੋ ਕਿ ਬੱਚੇ ਦਾ ਚਾਚਾ ਹੈ ਉਹਦਾ ਕਹਿਣਾ ਹੈ ਕਿ ਜਦੋਂ ਉਸ ਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸ ਨੇ ਆਪਣੇ ਭਤੀਜੇ ਜਾਣੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ। ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ, ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ। ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ, ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ ਹੈ। ਬਹਰਹਾਲ ਮਾਂ ਦਾ ਕੋਈ ਵੀ ਹਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ ਹੈ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ, ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ, ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ ਜੋ ਕਿ ਅਗਨਜੋਤ ਦੀ ਮਾਂ ਹੈ ਜਿਸ ਦਾ ਨਾਂ ਜੈਸਮੀਨ ਹੈ ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ ਅਮਨਦੀਪ ਜੋ ਕਿ ਬੱਚੇ ਦਾ ਚਾਚਾ ਹੈ ਉਹਦਾ ਕਹਿਣਾ ਹੈ ਕਿ ਜਦੋਂ ਉਸ ਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸ ਨੇ ਆਪਣੇ ਭਤੀਜੇ ਜਾਣੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ।
ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ, ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ। ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ, ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ, ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ ਹੈ। ਬਹਰਹਾਲ ਮਾਂ ਦਾ ਕੋਈ ਵੀ ਹਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ ਹੈ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ, ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ, ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ, ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ, ਜੋ ਕਿ ਅਗਨਜੋਤ ਦੀ ਮਾਂ ਹੈ, ਜਿਸ ਦਾ ਨਾਮ ਜੈਸਮੀਨ ਹੈ, ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ ਅਮਨਦੀਪ, ਜੋ ਕਿ ਬੱਚੇ ਦਾ ਚਾਚਾ ਹੈ, ਉਹਦਾ ਕਹਿਣਾ ਹੈ ਕਿ ਜਦੋਂ ਉਸ ਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸ ਨੇ ਆਪਣੇ ਭਤੀਜੇ ਜਾਣੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ, ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ। ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ, ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ। ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ, ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ, ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ ਹੈ। ਬਹਰਹਾਲ ਮਾਂ ਦਾ ਕੋਈ ਵੀ ਹਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ ਹੈ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ, ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ, ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ, ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ, ਜੋ ਕਿ ਅਗਨਜੋਤ ਦੀ ਮਾਂ ਹੈ, ਜਿਸ ਦਾ ਨਾਮ ਜੈਸਮੀਨ ਹੈ, ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ
ਅਮਨਦੀਪ ਜੋ ਕਿ ਬੱਚੇ ਦਾ ਚਾਚਾ ਹੈ, ਉਹਦਾ ਕਹਿਣਾ ਹੈ ਕਿ ਜਦੋਂ ਉਸਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸਨੇ ਆਪਣੇ ਭਤੀਜੇ ਜਾਨੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ। ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ। ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ। ਬਹਰਹਾਲ ਮਾਂ ਦਾ ਕੋਈ ਵੀ ਹਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ ਜੋ ਕਿ ਅਗਨਜੋਤ ਦੀ ਮਾਂ ਹੈ ਜਿਸ ਦਾ ਨਾਮ ਜੈਸਮੀਨ ਹੈ ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ ਅਮਨਦੀਪ ਜੋ ਕਿ ਬੱਚੇ ਦਾ ਚਾਚਾ ਹੈ ਉਹਦਾ ਕਹਿਣਾ ਹੈ ਕਿ ਜਦੋਂ ਉਸਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸਨੇ ਆਪਣੇ ਭਤੀਜੇ ਜਾਨੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ। ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ। ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ
ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ ਹੈ। ਬਹਰਹਾਲ ਮਾਂ ਦਾ ਕੋਈ ਵੀ ਹਾਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ ਹੈ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ, ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ, ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ ਜੋ ਕਿ ਅਗਨਜੋਤ ਦੀ ਮਾਂ ਹੈ ਜਿਸ ਦਾ ਨਾਂ ਜੈਸਮੀਨ ਹੈ ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ ਅਮਨਦੀਪ ਜੋ ਕਿ ਬੱਚੇ ਦਾ ਚਾਚਾ ਹੈ ਉਹਦਾ ਕਹਿਣਾ ਹੈ ਕਿ ਜਦੋਂ ਉਸ ਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸ ਨੇ ਆਪਣੇ ਭਤੀਜੇ ਜਾਣੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ। ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ, ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ। ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ ਹੈ। ਬਹਰਹਾਲ ਮਾਂ ਦਾ ਕੋਈ ਵੀ ਹਾਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ ਹੈ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ, ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ, ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ ਜੋ ਕਿ ਅਗਨਜੋਤ ਦੀ ਮਾਂ ਹੈ ਜਿਸ ਦਾ ਨਾਂ ਜੈਸਮੀਨ ਹੈ ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ ਅਮਨਦੀਪ ਜੋ ਕਿ ਬੱਚੇ ਦਾ ਚਾਚਾ ਹੈ ਉਹਦਾ ਕਹਿਣਾ ਹੈ ਕਿ ਜਦੋਂ ਉਸ ਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸ ਨੇ ਆਪਣੇ ਭਤੀਜੇ ਜਾਣੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ।
ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ, ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ। ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ। ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ, ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ। ਬਹਰਹਾਲ ਮਾਂ ਦਾ ਕੋਈ ਵੀ ਹਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ ਹੈ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ, ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ, ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ, ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ, ਜੋ ਕਿ ਅਗਨਜੋਤ ਦੀ ਮਾਂ ਹੈ, ਜਿਸ ਦਾ ਨਾਮ ਜੈਸਮੀਨ ਹੈ, ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ ਅਮਨਦੀਪ, ਜੋ ਕਿ ਬੱਚੇ ਦਾ ਚਾਚਾ ਹੈ, ਉਹਦਾ ਕਹਿਣਾ ਹੈ ਕਿ ਜਦੋਂ ਉਸ ਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸ ਨੇ ਆਪਣੇ ਭਤੀਜੇ ਯਾਨੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ, ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ। ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ, ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ। ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ। ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ, ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ। ਬਹਰਹਾਲ ਮਾਂ ਦਾ ਕੋਈ ਵੀ ਹਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ, ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ, ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ, ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ, ਜੋ ਕਿ ਅਗਨਜੋਤ ਦੀ ਮਾਂ ਹੈ, ਜਿਸ ਦਾ ਨਾਮ ਜੈਸਮੀਨ ਹੈ, ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ
ਅਮਨਦੀਪ ਜੋ ਕਿ ਬੱਚੇ ਦਾ ਚਾਚਾ ਹੈ, ਉਹਦਾ ਕਹਿਣਾ ਹੈ ਕਿ ਜਦੋਂ ਉਸਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸਨੇ ਆਪਣੇ ਭਤੀਜੇ ਜਾਨੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ। ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ। ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ, ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ ਹੈ। ਬਹਰਹਾਲ ਮਾਂ ਦਾ ਕੋਈ ਵੀ ਹਾਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ ਹੈ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ ਜੋ ਕਿ ਅਗਨਜੋਤ ਦੀ ਮਾਂ ਹੈ ਜਿਸ ਦਾ ਨਾਂ ਜੈਸਮੀਨ ਹੈ ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ ਅਮਨਦੀਪ ਜੋ ਕਿ ਬੱਚੇ ਦਾ ਚਾਚਾ ਹੈ ਉਹਦਾ ਕਹਿਣਾ ਹੈ ਕਿ ਜਦੋਂ ਉਸਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸਨੇ ਆਪਣੇ ਭਤੀਜੇ ਜਾਨੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ। ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ। ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ, ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ
ਉਹੀ ਕਰ ਸਕਦੀ ਹੈ ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ ਹੈ। ਬਹਰਹਾਲ ਮਾਂ ਦਾ ਕੋਈ ਵੀ ਹਾਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ ਹੈ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ ਜੋ ਕਿ ਅਗਨਜੋਤ ਦੀ ਮਾਂ ਹੈ ਜਿਸ ਦਾ ਨਾਂ ਜੈਸਮੀਨ ਹੈ ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ ਅਮਨਦੀਪ ਜੋ ਕਿ ਬੱਚੇ ਦਾ ਚਾਚਾ ਹੈ ਉਹਦਾ ਕਹਿਣਾ ਹੈ ਕਿ ਜਦੋਂ ਉਸ ਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸ ਨੇ ਆਪਣੇ ਭਤੀਜੇ ਜਾਨੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ। ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ। ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ ਉਹੀ ਕਰ ਸਕਦੀ ਹੈ ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ ਹੈ। ਬਹਰਹਾਲ ਮਾਂ ਦਾ ਕੋਈ ਵੀ ਹਾਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ ਹੈ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ ਜੋ ਕਿ ਅਗਨਜੋਤ ਦੀ ਮਾਂ ਹੈ ਜਿਸ ਦਾ ਨਾਂ ਜੈਸਮੀਨ ਹੈ ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ ਅਮਨਦੀਪ ਜੋ ਕਿ ਬੱਚੇ ਦਾ ਚਾਚਾ ਹੈ ਉਹਦਾ ਕਹਿਣਾ ਹੈ ਕਿ ਜਦੋਂ ਉਸ ਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸ ਨੇ ਆਪਣੇ ਭਤੀਜੇ ਜਾਨੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ।
ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ, ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ, ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ। ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ, ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ। ਬਹਰਹਾਲ ਮਾਂ ਦਾ ਕੋਈ ਵੀ ਹਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ, ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ, ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ, ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ, ਜੋ ਕਿ ਅਗਨਜੋਤ ਦੀ ਮਾਂ ਹੈ, ਜਿਸ ਦਾ ਨਾਮ ਜੈਸਮੀਨ ਹੈ, ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ ਅਮਨਦੀਪ, ਜੋ ਕਿ ਬੱਚੇ ਦਾ ਚਾਚਾ ਹੈ, ਉਹਦਾ ਕਹਿਣਾ ਹੈ ਕਿ ਜਦੋਂ ਉਸ ਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸ ਨੇ ਆਪਣੇ ਭਤੀਜੇ ਜਾਣੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ, ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ। ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ, ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ, ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ। ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ, ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ। ਬਹਰਹਾਲ ਮਾਂ ਦਾ ਕੋਈ ਵੀ ਹਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ, ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ, ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ, ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ, ਜੋ ਕਿ ਅਗਨਜੋਤ ਦੀ ਮਾਂ ਹੈ, ਜਿਸ ਦਾ ਨਾਮ ਜੈਸਮੀਨ ਹੈ, ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ
ਅਮਨਦੀਪ ਜੋ ਕਿ ਬੱਚੇ ਦਾ ਚਾਚਾ ਹੈ, ਉਹਦਾ ਕਹਿਣਾ ਹੈ ਕਿ ਜਦੋਂ ਉਸਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸਨੇ ਆਪਣੇ ਭਤੀਜੇ ਜਾਨੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ। ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ। ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ, ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ ਹੈ। ਬਹਰਹਾਲ ਮਾਂ ਦਾ ਕੋਈ ਵੀ ਹਾਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ ਹੈ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ, ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ ਜੋ ਕਿ ਅਗਨਜੋਤ ਦੀ ਮਾਂ ਹੈ ਜਿਸ ਦਾ ਨਾਂ ਜੈਸਮੀਨ ਹੈ ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ ਅਮਨਦੀਪ ਜੋ ਕਿ ਬੱਚੇ ਦਾ ਚਾਚਾ ਹੈ ਉਹਦਾ ਕਹਿਣਾ ਹੈ ਕਿ ਜਦੋਂ ਉਸਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸਨੇ ਆਪਣੇ ਭਤੀਜੇ ਜਾਨੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ। ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ। ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ, ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ
ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ ਹੈ। ਬਹਰਹਾਲ ਮਾਂ ਦਾ ਕੋਈ ਵੀ ਹਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ ਹੈ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ ਹੈ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ, ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ, ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ ਜੋ ਕਿ ਅਗਨਜੋਤ ਦੀ ਮਾਂ ਹੈ ਜਿਸ ਦਾ ਨਾਮ ਜੈਸਮੀਨ ਹੈ ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ ਅਮਨਦੀਪ ਜੋ ਕਿ ਬੱਚੇ ਦਾ ਚਾਚਾ ਹੈ ਉਹਦਾ ਕਹਿਣਾ ਹੈ ਕਿ ਜਦੋਂ ਉਸ ਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸ ਨੇ ਆਪਣੇ ਭਤੀਜੇ ਜਾਣੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ। ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ, ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ। ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ ਹੈ। ਬਹਰਹਾਲ ਮਾਂ ਦਾ ਕੋਈ ਵੀ ਹਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ ਹੈ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ, ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ, ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ ਜੋ ਕਿ ਅਗਨਜੋਤ ਦੀ ਮਾਂ ਹੈ ਜਿਸ ਦਾ ਨਾਮ ਜੈਸਮੀਨ ਹੈ ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ ਅਮਨਦੀਪ ਜੋ ਕਿ ਬੱਚੇ ਦਾ ਚਾਚਾ ਹੈ ਉਹਦਾ ਕਹਿਣਾ ਹੈ ਕਿ ਜਦੋਂ ਉਸ ਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸ ਨੇ ਆਪਣੇ ਭਤੀਜੇ ਜਾਣੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ।
ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ, ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ। ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ, ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ, ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ ਹੈ। ਬਹਰਹਾਲ ਮਾਂ ਦਾ ਕੋਈ ਵੀ ਹਾਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ ਹੈ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ, ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ, ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ, ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ, ਜੋ ਕਿ ਅਗਨਜੋਤ ਦੀ ਮਾਂ ਹੈ, ਜਿਸ ਦਾ ਨਾਂ ਜੈਸਮੀਨ ਹੈ, ਉਸ ਦੇ ਉੱਤੇ ਇਲਜ਼ਾਮ ਲਗਾਏ ਨੇ। ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ ਅਮਨਦੀਪ, ਜੋ ਕਿ ਬੱਚੇ ਦਾ ਚਾਚਾ ਹੈ, ਉਹਦਾ ਕਹਿਣਾ ਹੈ ਕਿ ਜਦੋਂ ਉਸ ਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸ ਨੇ ਆਪਣੇ ਭਤੀਜੇ ਜਾਣੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ, ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ। ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ, ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ। ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ, ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ, ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ ਹੈ। ਬਹਰਹਾਲ ਮਾਂ ਦਾ ਕੋਈ ਵੀ ਹਾਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ ਹੈ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ, ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ, ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ ਹੈ, ਇਹ ਮਾਸੂਮ ਦੀ ਤਸਵੀਰ ਹੈ, ਜਿਸ ਦਾ ਕਿ ਉਸ ਦੀ ਮਾਂ ਵੱਲੋਂ ਹੀ ਇਹ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਬੱਚੇ ਦੀ ਜਿਹੜੀ ਪਛਾਣ ਹੈ ਉਹ ਅਗਨਜੋਤ ਵਜੋਂ ਹੋਈ ਹੈ ਅਤੇ ਅਗਨਜੋਤ ਦੇ ਚਾਚਾ ਅਮਨਦੀਪ ਸਿੰਘ ਨੇ ਆਪਣੀ ਭਰਜਾਈ ਉੱਤੇ, ਜੋ ਕਿ ਅਗਨਜੋਤ ਦੀ ਮਾਂ ਹੈ, ਜਿਸ ਦਾ ਨਾਂ ਜੈਸਮੀਨ ਹੈ, ਉਸ ਦੇ ਉੱਤੇ ਇਲਜ਼ਾਮ ਲਗਾਏ ਨੇ।
ਇਸ ਮਗਰੋਂ ਜਦੋਂ ਕਿ ਪੁਲਿਸ ਨੇ ਮ੍ਰਿਤਕ ਬੱਚੇ ਦੀ ਮਾਂ ਨੂੰ ਹਿਰਾਸਤ 'ਚ ਲਿਆ ਤਾਂ ਪੁੱਛਗਿੱਛ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ ਅਮਨਦੀਪ ਜੋ ਕਿ ਬੱਚੇ ਦਾ ਚਾਚਾ ਹੈ, ਉਹਦਾ ਕਹਿਣਾ ਹੈ ਕਿ ਜਦੋਂ ਉਸ ਨੇ ਬੱਸ ਸਟੈਂਡ ਉੱਤੇ ਉਸ ਬੱਚੇ ਦੀ ਲਾਸ਼ ਵੇਖੀ ਤਾਂ ਉਸ ਨੇ ਆਪਣੇ ਭਤੀਜੇ ਜਾਣੀ ਕਿ ਉਸ ਬੱਚੇ ਦੀ ਮਾਂ ਨੂੰ ਫੋਨ ਕੀਤਾ, ਪਰ ਬੱਚੇ ਦੀ ਮਾਂ ਨੇ ਅੱਗਿਓਂ ਇਹ ਕਿਹਾ ਕਿ ਬੱਚਾ ਤਾਂ ਨਾਨਕੇ ਗਿਆ ਹੋਇਆ। ਇਹ ਜਿਹੜੀ ਘਟਨਾ ਹੈ ਉਹ 1 ਅਪ੍ਰੈਲ ਦੀ ਸਵੇਰੇ 11 ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕ ਬੈਠੇ ਸਨ ਜਿਨ੍ਹਾਂ ਦੇ ਨਾਲ 2 ਔਰਤਾਂ ਅਤੇ 1 ਆਦਮੀ ਸੀ। ਉਸ ਦੇ ਸਾਹਮਣੇ ਮੇਜ਼ ਦੇ ਆਲੇ ਦੁਆਲੇ ਕੋਈ ਵੀ ਨਹੀਂ ਸੀ। ਜਦੋਂ ਉਹ ਵਿਅਕਤੀ ਉੱਥੇ ਚਲੇ ਗਏ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਬੱਚੇ ਦੀ ਜਿਹੜੀ ਕਿ ਉਹ ਲਾਸ਼ ਪਈ ਹੈ। ਸੋ ਇਹ ਬੇਹੱਦ ਹੀ ਦਰਦਨਾਕ ਖਬਰ ਹੈ ਜਿਹੜੀ ਕਿ ਸਾਹਮਣੇ ਆਈ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ। ਮਾਨਸਾ ਤੋਂ ਇੱਕ ਰੂਹ ਕੰਬਾਉਣ ਦੇਣ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇੱਕ ਖਬਰ ਨਸ਼ਰ ਹੋ ਰਹੀ ਸੀ ਜਿਸ ਦੇ ਵਿੱਚ ਮਾਨਸਾ ਦੇ ਬੱਸ ਸਟੈਂਡ ਉੱਤੇ ਇੱਕ ਮਾਸੂਮ ਦੀ ਬੈਂਚ ਉੱਤੇ ਲਾਸ਼ ਬਰਾਮਦ ਹੋਈ ਸੀ ਜਦੋਂ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਕੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ। ਪਰ ਹੁਣ ਇੱਕ ਵੱਡਾ ਜਿਹੜਾ ਕਿ ਖੁਲਾਸਾ ਹੋਇਆ ਹੈ ਜੋ ਕਿ ਬੇਹੱਦ ਹੀ ਖੌਫਨਾਕ ਅਤੇ ਰੂਹ ਕੰਬਾਉਣ ਦੇਣ ਵਾਲਾ ਹੈ। ਜੀ ਹਾਂ, ਇੱਕ ਮਾਂ ਨੇ ਹੀ ਆਪਣੇ ਪੁੱਤ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਬੱਸ ਸਟੈਂਡ ਉੱਤੇ ਸੁੱਟ ਕੇ ਚਲੀ ਗਈ। ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਬੱਚੇ ਦੇ ਕਤਲ ਦੀ ਜਿਹੜੀ ਕਿ ਛਾਣਬੀਨ ਕਰਨੀ ਸ਼ੁਰੂ ਕੀਤੀ ਅਤੇ ਚਾਚੇ ਵੱਲੋਂ ਉਸ ਦੀ ਮਾਂ ਉੱਤੇ ਇਲਜ਼ਾਮ ਲਗਾਏ ਗਏ ਕਿ ਆਖਿਰ ਇਹ ਕਤਲ ਉਹੀ ਕਰ ਸਕਦੀ ਹੈ। ਅਤੇ ਜਦੋਂ ਪੁਲਿਸ ਨੇ ਉਸ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ ਕਤਲ ਉਸ ਦੀ ਮਾਂ ਨੇ ਹੀ ਕੀਤਾ। ਬਹਰਹਾਲ ਮਾਂ ਦਾ ਕੋਈ ਵੀ ਹਾਲੇ ਤੱਕ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ ਕਿ ਆਖਿਰ ਉਸਨੇ ਇਹ ਕਤਲ ਕਿਉਂ ਕੀਤਾ, ਪਰ ਇਹ ਸਾਹਮਣੇ ਆਇਆ ਕਿ ਇਹ ਕਤਲ ਉਸ ਬੇਦਰਦੀ ਮਾਂ ਵੱਲੋਂ ਹੀ ਕੀਤਾ ਗਿਆ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੀਆਂ ਨੇ ਜਿੱਥੇ ਕਿ ਮਾਸੂਮ ਦੀ ਕੱਲ ਨੂੰ ਲਾਸ਼ ਮਿਲੀ ਸੀ ਅਤੇ ਦੂਜੇ ਪਾਸੇ ਇਹ ਮਾਸੂਮ ਦਾ ਚਿਹਰਾ